हाँ जी स्टूडेंट्स, आओ डे 9 के क्वेश्चंस करते हैं। ठीक है, और फर्स्ट क्वेश्चन की स्टेटमेंट रीड करिए। विच मिनरल इज रिक्वायर्ड फॉर द फॉर्मेशन ऑफ हेमोग्लोबिन इन ब्लड। ब्लड ਵਿੱਚ ਜਿਹੜੀ ਹੀਮੋਗਲੋਬਿਨ ਹੈ ਉਹਨੂੰ ਉਹਦੀ ਫਾਰਮੇਸ਼ਨ ਵਾਸਤੇ ਕਿਹੜਾ ਜਿਹੜਾ ਹੈਗਾ ਮਿਨਰਲ ਹੈ ਉਹ ਚਾਹੀਦਾ ਹੁੰਦਾ। ਕਿਹੜਾ ਬੇਟਾ? ਆਇਰਨ ਦੀ ਜ਼ਰੂਰਤ ਹੁੰਦੀ ਹੈ। ਠੀਕ ਹੈ, ਆਇਰਨ ਜਿਹੜਾ ਹੈਗਾ ਫਾਰਮੇਸ਼ਨ ਆਫ ਹੀਮੋਗਲੋਬਿਨ ਵਿੱਚ ਹੈਲਪ ਕਰਦਾ ਹੈ। ਠੀਕ ਹੈ, ਕਲੀਅਰ ਹੈ ਬੇਟਾ। ਆਓ ਸੈਕੰਡ ਕੁਐਸਚਨ ਕਰਦੇ ਹਾਂ। ਬਲੈਕਬੋਰਡ ਇਜ਼ ਫਸਟ ਆਪਸ਼ਨ ਹੈ ਪ੍ਰੋਜੈਕਟਡ ਟੀਚਿੰਗ ਏਡ, ਸੈਕੰਡ ਨॉन ਪ੍ਰੋਜੈਕਟਡ ਟੀਚਿੰਗ ਏਡ, ਸੀ ਹੈਗਾ ਬੋਥ ਏ ਐਂਡ ਬੀ, ਡੀ ਹੈਗਾ ਨਾਈਦਰ ਪ੍ਰੋਜੈਕਟਡ ਨॉर नॉन ਪ੍ਰੋਜੈਕਟਡ ਟੀਚਿੰਗ ਏਡ। ਬੇਟਾ ਪ੍ਰੋਜੈਕਟਡ ਟੀਚਿੰਗ ਏਡ ਉਹ ਹੁੰਦੀਆਂ ਤੁਹਾਨੂੰ ਪ੍ਰੋਜੈਕਟਰ ਉੱਤੇ ਕੁਝ ਦਿਖਾਉਣਾ, ਕੋਈ ਫਿਲਮ ਦਿਖਾਉਣੀ, ਕੋਈ ਸਲਾਈਡਸ ਦਿਖਾਉਣੀਆਂ, ਉਹ ਜਿਹੜਾ ਹੈਗਾ ਪ੍ਰੋਜੈਕਟਡ ਟੀਚਿੰਗ ਏਡ ਹੈ। ਬਟ ਜਿਹੜਾ ਬਲੈਕ ਬੋਰਡ ਹੈ, ਚਾਰਟ ਹੈ, ਡਾਇਗਰਾਮ ਹੈ, ਮਾਡਲ ਹੈ, ਇਹ ਸਾਰਾ ਕੁਝ ਕੀ ਹੈਗਾ ਬੇਟਾ? ਇਹ ਸਾਰਾ ਕੁਝ ਹੈਗਾ ਨॉन ਪ੍ਰੋਜੈਕਟਡ ਟੀਚਿੰਗ ਏਡ ਵਿੱਚ। ਤੇ ਜਿਹੜਾ ਬਲੈਕ ਬੋਰਡ ਇਹਦਾ ਮਤਲਬ ਕਾਹਦੇ ਵਿੱਚ ਆ ਗਿਆ? ਨॉन ਪ੍ਰੋਜੈਕਟਡ ਟੀਚਿੰਗ ਏਡ ਵਿੱਚ। ਠੀਕ ਹੈ ਬੇਟਾ, ਕਲੀਅਰ ਹੈ, ਬੀ ਆਪਸ਼ਨ ਕਰੈਕਟ ਹੈ। आओ बेटा देखते हैं हुण थर्ड क्वेश्चन। पोर्टफोलियो इज अ टूल टू मैयर। पोर्टफोलियो एक टूल है जिहड़ा मैयर करदा, की मैयर करदा? एक इंसान दी, एक स्टूडेंट दी, एक ह्यूमन बीइंग दी ग्रोथ नूं एक टाइम पीरियड विच। ठीक है, आओ देखते हैं किहड़ी। ये ऑप्शन है ग्रोथ ऑफ प्लांट ओवर अ पीरियड ऑफ टाइम। नहीं, प्लांट की ग्रोथ नहीं है, यह ऑप्शन भी नहीं है। श्रब की ग्रोथ भी नहीं है, एनिमल की ग्रोथ भी नहीं है, स्टूडेंट की। हाँ जी, स्टूडेंट की ग्रोथ होगी। इसका मतलब डी ऑप्शन करेक्ट है। पोर्टफोलियो की है इज अ टूल टू मैयर द ग्रोथ ऑफ ए स्टूडेंट ओवर अ पीरियड ऑफ टाइम। ठीक है, क्लियर है। हाँ जी बेटा, आओ देखते हैं फोर्थ क्वेश्चन करते हैं। साइकोमोटर डोमेन ऑफ लर्निंग इज एसोसिएटेड विद। ਜਿਹੜਾ ਸਾਈਕੋਮੋਟਰ ਡੋਮੇਨ ਹੈ ਲਰਨਿੰਗ ਦਾ, ਉਹ ਕਿਹਦੇ ਨਾਲ ਜੁੜਿਆ ਹੋਇਆ? ਬੇਟਾ ਸਾਈਕੋਮੋਟਰ ਡੋਮੇਨ ਜੁੜਿਆ ਹੋਇਆ ਕਿ ਹਰ ਚੀਜ਼ ਨੂੰ ਫਿਜ਼ੀਕਲੀ ਪਰਫਾਰਮ ਕਰਨਾ, ਫਿਜ਼ੀਕਲੀ ਕਰਕੇ ਦੇਖਣਾ, ਉਹਦੇ ਨਾਲ ਜੁੜਿਆ ਹੋਇਆ। ਮਤਲਬ ਕਿ ਸਾਈਕੋਮੋਟਰ ਡੋਮੇਨ ਦਾ ਇਹ ਮਤਲਬ ਹੈ ਹਰ ਚੀਜ਼ ਨੂੰ ਕਰਕੇ ਦੇਖਣਾ ਫਿਜ਼ੀਕਲੀ। ਠੀਕ ਹੈ, ਸੋ ਕਿਹੜਾ ਆਪਸ਼ਨ ਕਰੈਕਟ ਹੋਗੀ? ਸੀ ਆਪਸ਼ਨ, ਸਕਿੱਲ। ਸਕਿੱਲ ਦਾ ਇਹ ਮਤਲਬ ਹੁੰਦਾ ਵੀ ਕਿਸੇ ਚੀਜ਼ ਨੂੰ ਚੰਗੀ ਤਰ੍ਹਾਂ ਕਰਕੇ ਵੇਖਣਾ। ਠੀਕ ਹੈ, ਫਿਜ਼ੀਕਲੀ। ਠੀਕ ਹੈ, ਬਾਕੀ ਨੌਲੇਜ, ਇਮੋਸ਼ਨਸ ਐਂਡ ਇਮੈਜੀਨੇਸ਼ਨਸ, ਇਹ ਤਿੰਨੋਂ ਕੀ ਹੈ? ਇਹ ਤਕਰੀਬਨ ਵਿਦਾਊਟ ਪਰਫਾਰਮ ਕਰਨ ਵਾਲੀਆਂ ਚੀਜ਼ਾਂ ਨਹੀਂ, ਇਹ ਤੁਹਾਡੇ ਦਿਮਾਗ ਵਿੱਚ ਚੱਲਣ ਵਾਲੀਆਂ ਚੀਜ਼ਾਂ ਹੈਗੀਆਂ। ਠੀਕ ਹੈ ਬੇਟਾ। ਹਾਂਜੀ ਬੇਟਾ, ਇਹ 4 ਕੁਐਸਚਨ ਤੁਹਾਨੂੰ ਕਲੀਅਰ ਹੈਗੇ ਆ। ਠੀਕ ਹੈ, ਇੱਕ ਵਾਰ ਦੇਖ ਲਓ, ਸਕਰੀਨਸ਼ਾਟ ਲੈ ਲਓ, ਦੈਨ ਜਿਹੜਾ ਅਸੀਂ ਨੈਕਸਟ ਕੁਐਸਚਨ ਕਰਦੇ ਹਾਂ। ਠੀਕ ਹੈ, हाँ जी स्टूडेंट्स, आओ फिफ्थ क्वेश्चन करते हैं। ठीक है, रेटिंग स्केल इन बिहेवियरल मेजरमेंट इज यूज टू इवैल्यूएट। ਜਿਹੜਾ ਬਿਹੇਵੀਅਰ ਮੈਜ਼ਰਮੈਂਟ ਹੈਗਾ, ਯਾਨੀ ਕਿ ਕਿਸੇ ਦਾ ਬਿਹੇਵੀਅਰ ਮੈਜ਼ਰ ਕਰਨਾ, ਉਹਦੇ ਵਿੱਚ ਜਿਹੜਾ ਰੇਟਿੰਗ ਸਕੇਲ ਹੈ ਉਹ ਕਿਸ ਚੀਜ਼ ਨੂੰ ਰੇਟਿੰਗ ਦਿੰਦਾ, ਯਾਨੀ ਕਿ ਕਿਸ ਚੀਜ਼ ਨੂੰ ਜਿਹੜਾ ਹੈਗਾ ਕਾਊਂਟ ਕਰਦਾ? ਉਹ ਬੇਟਾ ਜਿਹੜਾ ਹੈਗਾ ਇਨਸਾਨ ਦੀ ਪਰਸਨੈਲਿਟੀ ਨੂੰ ਜਿਹੜਾ ਹੈਗਾ ਰੇਟ ਕਰਦਾ, ਕਾਊਂਟ ਕਰਦਾ। ਪਰਸਨੈਲਿਟੀ ਯਾਨੀ ਕਿ ਇਨਸਾਨ ਕਿਸ ਤਰ੍ਹਾਂ ਸੋਚਦਾ, ਕਿਸ ਤਰ੍ਹਾਂ ਉੱਠਦਾ ਪੈਂਦਾ, ਕਿਸ ਤਰ੍ਹਾਂ ਜਿਹੜਾ ਹੈਗਾ ਬਿਹੇਵ ਕਰਦਾ ਦੂਜਿਆਂ ਨਾਲ, ਐਂਡ ਸੋ ਔਨ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਨਸਾਨ ਦੀਆਂ ਕੀ ਫੀਲਿੰਗਸ ਨੇ, ਸੋ ਇਹ ਜਿਹੜੀ ਹੈਗੀ ਓਵਰਆਲ ਪਰਸਨੈਲਿਟੀ ਨੂੰ ਉਹ ਰੇਟ ਕਰਦਾ ਹੈਗਾ। ਠੀਕ ਹੈ, ਸਮਝ ਲੱਗੀ ਹੈਗੀ। ਠੀਕ ਹੈ, ਯਾਨੀ ਕਿ ਆਪਸ਼ਨ द परसनैलिटी करैक्टरिस्टिक्स ऑफ ए लर्नर। ठीक है, वो परसनैलिटी ਨੂੰ ਦੇਖਦਾ, ਨਾ ਹੀ ਇਕੱਲਾ ਫਿਜ਼ੀਕ ਨੂੰ, ਨਾ ਹੀ ਇਕੱਲਾ ਇੰਟੈਲੈਕਚੁਅਲ ਜਿਹੜਾ ਹੈਗਾ ਇੰਟੈਲੀਜੈਂਸ ਇਕੱਲੀ ਨੂੰ ਵੀ ਨਹੀਂ ਦੇਖਦਾ ਹੈਗਾ। ਠੀਕ ਹੈ, ਠੀਕ ਹੈ ਬੇਟਾ। ਹਾਂਜੀ ਸਟੂਡੈਂਟਸ, ਫਿਫਥ ਕੁਐਸਚਨ ਕਲੀਅਰ ਹੋਏਗਾ ਤੁਹਾਨੂੰ? ਹਾਂਜੀ ਬੇਟਾ, ਅੱਜ ਦੇ 5 ਦੇ 5 ਕੁਐਸਚਨ ਹੋ ਗਏ ਆ। ਠੀਕ ਹੈ, ਆਈ ਹੋਪ ਤੁਹਾਨੂੰ ਸਾਰੇ ਕਲੀਅਰ ਹੋਣਗੇ। ਠੀਕ ਹੈ, ਜੇ ਕੋਈ ਨਹੀਂ ਪਤਾ ਲੱਗਾ ਦੈਨ ਤੁਸੀਂ ਕਮੈਂਟ ਕਰ ਸਕਦੇ ਹੋ ਬੇਟਾ। ਠੀਕ ਹੈ, ਹਾਂਜੀ ਬੇਟਾ, ਹੁਣ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਉਦੋਂ ਤੱਕ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ऑल द बेस्ट बेटा, ऑल द बेस्ट फॉर योर एग्जाम एंड गॉड ब्लेस यू बेटा।